स्वीट मार्डन की पुस्तक सफलता दे दर खुद खोलो दा अगला लेख है छोटे छोटे काम। साढ़े छोटे छोटे कामों विच ही छुपी है कुंजी जो स्वर्गी दर साढ़े लिए खोलेगी। ते मनुख वेखेगा वो स्वर्गी दृश्य बहुत छेती नहीं ना बहुत देर विच गेटे। जिमें गलत शुरुआत नाल दुख ते ठीक शुरुआत नाल सुख का मिलना लाजमी है तिवें छोटे छोटे कामों के करतबा नाल दुख जा सुख अपने अपने सुभा अनुसार पूरी तरह बजे हुए हैं। किसी फर्ज का पालन करन च अपने आप सुख जा दुख देन वाली कोई शक्ति समाई होवे यह गल नहीं, सगों दुख ते सुख तां साडे मन की उस भावना ते निर्भर हैं जिस नाल असीं उस फर्ज नूं निभाउण दा काम अपने हाथ लैंदे हाँ जां उहनूं पूरा करदे हाँ। छोटे छोटे कामां नूं बेगर्ज भाव नाल अकलमंदी ते सर्वपक्षी नीति नाल करन ते ना सिर्फ महान सुख प्राप्त हुंदा है सगों शक्ति भी पैदा हुंदी है, क्योंकि जीवन अपनी रफ्तार अपनी बनतर पक्षों इन्हां छोटियां छोटियां चीज़ां नाल बणिया है। जीवन दे रोजाना ते सधारण कार विहार च तर्क मौजूद है ते जदों किसी चीज़ दे भिन्न भिन्न भाग अपने आप च संपूर्ण हुंदे हन तो पूरी वस्तु भी अवश्य ही संपूर्ण हुंदी है। संसार हरेक चीज छोटे छोटे परमाणुओं नाल बनी हुई है ते वड्डियां वड्डियां चीज़ां दी पूर्णता छोटियां छोटियां चीज़ां दी पूर्णता उत्ते निर्भर है ते जे संसार दी बनावट दा कोई भाग अधूरा रह जांदा है तां सारा संसार अधूरा रह जाएगा। जे कोई अंश कढ दित्ता जाए तां पूरी समुचता लोप हो जाएगी। धूड़ दे इक कण तों बिना धरती दी कल्पना संभव नहीं। धूड़ दा इक कण पूर्ण है इसलिए तां पृथ्वी भी पूर्ण है। छोटियां गल्लां नूं अंडिट करन नाल वड्डे कम्मां च बेतरतीबी पैदा हुंदी है। बर्फ दा फंबा उन्ना ही संपूर्ण है जिन्ना कहकशां दा तारा। त्रेल दी इक बूंद उन्नी तरतीब नाल रची हुई है जिन्ना ही भूमंडल। एक सूखम किरम उन्नी तरतीब नाल बनिया होया जिन्नी तरतीब नाल एक मनुख दा निर्माण होया। पत्थर उत्ते पत्थर रख के उहदे उचित जोड़ नाल शिल्प कला दी सुंदर किरत दे रूप विच मंदर दा निर्माण हुंदा है। छोटे दी होंद नाल ही वड्डे दी होंद है। इस तरह छोटा वड्डे दा दास ही नहीं सगों उस लई नियम बनाउण वाला ते स्वामी है। कई सूझहीन ते घमंडे इंसान वड्डा बनना चाहुंदे हन। उह वड्डे काम करना चाहुंदे हन पर उह तुरंत करन योग छोटे छोटे कामां नूं अंडिट कर दिंदे हन जां उहनां नूं हिकारत भरी नज़र नाल वेखदे हन। इहो जिहे मूर्ख इंसान विच निम्रता दी घाट हुंदी है इस लई उस विच बुद्ध ते ज्ञान दी भी घाट हुंदी है। अपने आप नूं महत्वपूर्ण समझ के वह संभव काम करन दा यतन करता है। महान व्यक्ति इसलिए महान बने हन क्योंकि उन्होंने अपने छोटे छोटे करतबों नूं बेगरजी नाल ते चंगी तरह मन ला के कीता है। वह इसलिए अकलमंद ते शक्तिशाली बने हन क्योंकि उन्होंने खाहश ते घमंड नूं त्यागते हुए इहो जे छोटे छोटे पर लाजमी कामां नूं पूरा कीता है जिन्हां च ना तो कोई प्रशंसा मिलती है ना ही कोई पुरस्कार प्राप्त हुंदा है। वह महानता की खोज विच कदी नहीं निकले सगों सदा शरदा बेगरजी ते ईमानदारी ते सच्चाई की तलाश च रहिंदे हन ते छोटे छोटे कामां ते करतबां नूं सरंजाम करदे हुए वह अनुभव लई महानता दे सिखर तक पहुँच गए हन। महान व्यक्ति एक एक पल की एक एक शब्द की अदबो अदाब खाण पीन की पहनण की चिट्ठी पत्र की आराम ते वख वख कामां च कीते गए यतनां की वक्ती रस्मी विहारां दी ते इसे तरह ध्यान देन योग सैकड़े हजारां गल्लां दी संखेप च कहीए तां जीवन च आउण वालियां सर्व सधारण गल्लां दी महान महत्ता नूं चंगी तरह जाणदे हन। उह हरेक काम नूं रब वल्लों तय कीता होया समझदे हन। अपने करतव सिर्फ इन्ने ही मनदे हन कि जीवन नूं सुखी ते मुकम्मल बनाउण दी दिशा विच उहनां ने ठंडे मन नाल अपना काम करना है। वो किसी चीज़ नूं अणडिठ नहीं करदे किते हड़बड़ी नहीं करदे त्रुटि ते अग्ञानता नूं छड्ड के वह किसी चीज़ तो दूर नहीं भजदे। अपने सामने आए हुए हरेक छोटे वड्डे काम नूं वह करदे हन उहनूं अगे पा के अफसोस का इजहार नहीं करदे। अपने नज़दीकी कामां नूं बिना संकोच हथ पाउंदे हन ते दुख सुख च इक सार रहिंदिआं होइआं वह बच्चिआं जिही सरलता ते कुदरती शक्ति प्राप्त कर लैंदे हन।
असल च यही शक्ति की महानता। शागिरदां नूं दित्ता महात्मा कन्फ्यूशियस दा यह उपदेश छोटे छोटे कम्मां दे महान महत्व उत्ते बल दिंदा है। जदों तुसीं अपने घर की मेज़ ते भोजन कर रहे हो, इंज समझो जिवें तुसीं राजे की मेज़ ते भोजन कर रहे हो। इसे तरह महात्मा बुद्ध का बचन है, जे मनुख ने कोई काम करना होवे तां उहनूं चाहीदा है कि उहनूं उत्साह नाल करे, सगों उसते टोटे पए छोटे छोटे कम्मां नूं अणडिठ करना जां उहनां नूं बेदिली नाल ते बेढंगे तरीके नाल करना कमजोरी ते मूर्खता की निशानी है। हरेक काम नूं पूरी तरह लीन होके ते बेगर्ज होके करन नाल मनुखां दे करतवां दा दायरा वध जांदा है ते करतव पालन की शक्ति भी दो गुणा हो जाती है, क्योंकि इस नाल बल च वाधा हुंदा है ते बुद्धि प्रतिभा ते चरित्र दा विकास हुंदा है। जिस तरह पौधे च कुदरत दे नियम अनुसार अपने आप ही फुल खिड़ पैंदा है, उसे तरह मनुख अपने नित दिन दे कम्मां नूं पूरा करदिआं होइआं उच्ची स्थिति दे पहुंच जांदा है ते निरंतर शक्ति ते मेहनत नाल हर काम नूं ठीक समें ते ठीक थां ते करदिआं होइआं अपने जीवन दे चरित्र नूं सुंदर बना लैंदा है। इच्छा शक्ति ते मानसिक बल दे विकास वास्ते संसार च जिन्ने उपा प्रचलित हन उह तजर्बे की कसौटी ते बेअर्थ सिद्ध हुंदे हन। प्राणायाम, आसन, ध्यान, तंत्र मंत्र, यह सब साधन जिन्ने बनावटी ते मिथ्या कसरतां हन उन्नियां भरमपूर्ण भी हन, जदों कि सच्चे मार्ग नूं चंगे चंगे महापुरख भी भुली बैठे हन, जो कि करतव पालन का मार्ग है जिस उत्ते चलण नाल इच्छा शक्ति ते मानसिक बल च वाधा हुंदा है। मानसिक बल दी प्राप्ति वास्ते मनुख नूं गैर कुदरती बिरतियां नूं त्याग देना चाहीदा है। इंसान बच्चे ते हौली हौली विकास करके पूरा मनुख बनदा है। इसे तरह उहदी मूर्खता, ज्ञान ते कमजोरी भी हौली हौली सूझ ग्यान ते शक्ति दे रूप च पलटदे हन। मनुख नूं चाहीदा है कि विचार ते विचार, यतन ते यतन, कम ते कम करके रोजाना हौली हौली विकसित होने का यतन करे। ये ठीक है कि समाधि आसन का प्रयोग करके कोई साधु किसी तरह मानसिक शक्ति हासिल कर लैंदा है, परंतु इस शक्ति नूं शरीरक शक्ति का भारी पतन करके प्राप्त करता है। वह अध्यात्मक चमत्कारां का थोथा माहर भावें हो जाता है, पर वह अपनी शक्ति अपना शक्ति भरपूर उपयोगी चरित्र गुआ बैंदा है। वह मुकम्मल इंसान नहीं बनता, सगों सदा अधूरा रहता है। चिड़चिड़ापन, ना समझी, जल्दबाजी, विहार संबंधी होर दोष इंसानों के रोजाना जीवन च चलते रहते हैं ते थोड़ी जी उत्तेजना नाल हरकत च आ जाते हैं। इन्हां उत्ते चंगी तरह काबू पाउणा वास्तविक आत्मक शक्ति है। इसे तरह रोज बरोज के कम्मां ते करतवां के दबाव विच उत्तेजत ते असंतुलित भीड़ नाल घिरे रहण ते भी काम विच संजम ठरमा ते दृढ़ता कायम रखना सच्ची आत्मक शक्ति अखवाएगा। इस तो घट कोई भी स्थिति सच्ची शक्ति नहीं अखवा सकती। इस आत्मक शक्ति दे विकार दा साधारण उपाय है कि ज्यादा तो ज्यादा चंगे तरीके नाल बेगर्ज होके रोजाना जीवन विच आउण वाले उचित कम्मां ते जिम्मेवारियां नूं पूरी तरह सर अंजाम दिंदियां होइआं इस दा निरंतर वाधा कीता जाए। महान व्यक्ति वह नहीं जिहड़ा अपनी अपनी उपरी चतुराई नाल दूजियां नूं रहस ते रोमांच दे वातावरण च पा दिंदा है, जिहदी इह आदत उहनूं चिड़चिड़ेपन, दुख, खरवेपन ते होर तुच्छ दोषां ते घाटां दा शिकार बना के उहनूं बुरी हालत विच छड़ दिंदी है। सगों महान व्यक्ति उह है जिहदी महानता जांबाजी, शांत चितता, दृढ़ता, अडोलता ते निडर धीरज विच बदल जांदी है, जिहड़ा अपने उत्ते काबू रखदा है। इस तो इलावा होर जो कुछ भी है वह शक्ति नहीं, धोखा है, छलावा है। जिहड़ा आदमी अपने मन नूं दूसरियां सारियां गल्लां तो पासे हटा के अपने सामने आए किसी छोटे तो छोटे काम नूं मुकम्मल करन च लीन हो जांदा है ते पूरी शक्ति ते प्रतिभा ला दिंदा है, वह हर रोज़ अपने मन ते इरादा शक्ति उत्ते महान काबू प्राप्त कर जाएगा ते अंत विच आत्मक शक्ति का मालक बन जाएगा। अपने हथले काम विच अपने आप नूं पूरी तरह ला दिओ। उहनूं इस तरह करो जिवें तुसीं अपने हरेक काम नूं किरत दी एक पूर्ण इकाई दा रूप दिओगे। इरादा शक्ति नूं हासिल करन विचारां दी एकाग्रता ते शक्ति दी राखी दा इही चंगा राह है।
ਜਾਦੂਈ ਤੇ ਬਣਾਵਟੀ ਉਪਾਵਾਂ ਦੀ ਤਲਾਸ਼ 'ਚ ਨਾ ਰਹੋ। ਅੱਗੇ ਵਧਣ ਦਾ ਹਰੇਕ ਸਾਧਨ ਪਹਿਲਾਂ ਤੋਂ ਹੀ ਤੁਹਾਡੇ ਕੋਲ ਹੈ ਜਾਂ ਤੁਹਾਡੇ ਅੰਦਰ ਮੌਜੂਦ ਹੈ। ਤੁਸੀਂ ਸਿਰਫ ਇੰਨਾ ਪਰਖਣਾ ਹੈ ਕਿ ਤੁਸੀਂ ਹੁਣ ਜਿਹੜਾ ਕੰਮ ਆਪਣੇ ਹੱਥ ਲੈਣ ਵਾਲੇ ਹੋ ਉਸ 'ਚ ਤੁਸੀਂ ਆਪਣੇ ਆਪ ਨੂੰ ਕਿੰਨੀ ਅਕਲਮੰਦੀ ਨਾਲ ਲਾਉਣਾ ਹੈ। ਜਦੋਂ ਤੁਸੀਂ ਇਹ ਨਹੀਂ ਕਰ ਲੈਂਦੇ ਉਦੋਂ ਤੱਕ ਤੁਸੀਂ ਦੂਜੇ ਮਹਾਨ ਖੇਤਰਾਂ ਨੂੰ ਜਿਹੜੇ ਤੁਹਾਡੀ ਉਡੀਕ 'ਚ ਹਨ ਆਪਣੇ ਕਾਬੂ 'ਚ ਨਹੀਂ ਲੈ ਸਕਦੇ। ਸ਼ਕਤੀ ਤੇ ਸੂਝ ਹਾਸਲ ਕਰਨ ਦਾ ਤਰੀਕਾ ਮਹਿਜ਼ ਇਹੀ ਹੈ ਕਿ ਤੁਸੀਂ ਮੌਜੂਦਾ ਪਲਾਂ ਦੀ ਵਰਤੋਂ ਭਰਪੂਰ ਮਨ ਨਾਲ ਤੇ ਅਕਲਮੰਦੀ ਨਾਲ ਕਰੋ। ਫਿਰ ਤੁਹਾਡਾ ਹਰ ਪਲ ਫਲਦਾਇਕ ਹੋਏਗਾ। ਮਹਾਨ ਤੇ ਬੁੱਧੀਮਾਨ ਵਿਅਕਤੀ ਛੋਟੇ ਛੋਟੇ ਕੰਮਾਂ ਨੂੰ ਪੂਰਾ ਮਹੱਤਵ ਦੇ ਕੇ ਕਰਦੇ ਹਨ। ਉਹ ਕਿਸੇ ਵੀ ਜ਼ਰੂਰੀ ਕੰਮ ਨੂੰ ਤੁੱਛ ਜਾਂ ਹੀਣ ਨਹੀਂ ਸਮਝਦੇ। ਇਸ ਤੋਂ ਉਲਟ ਛੋਟੇ ਮਨ ਵਾਲਾ ਮੂਰਖ ਇਨਸਾਨ ਕੁਝ ਜ਼ਿਆਦਾ ਹੀ ਵੱਡੇ ਕੰਮ ਕਰਨ ਦੀ ਲਾਲਸਾ 'ਚ ਛੋਟੇ ਕੰਮਾਂ ਨੂੰ ਅਣਡਿੱਠ ਕਰਦਾ ਹੈ ਤੇ ਅਸਮਰਥਤਾ ਜਤਾ ਕੇ ਨਿਰੰਤਰ ਆਪਣੀ ਅਯੋਗਤਾ ਦਾ ਢੰਡੋਰਾ ਪਿੱਟਦਾ ਰਹਿੰਦਾ ਹੈ। ਜਿਹੜਾ ਇਨਸਾਨ ਆਪਣੇ ਆਪ ਉੱਤੇ ਬਹੁਤ ਘੱਟ ਕਾਬੂ ਰੱਖਦਾ ਹੈ ਉਹ ਸਦਾ ਦੂਸਰਿਆਂ ਉੱਤੇ ਸ਼ਾਸਨ ਕਰਨ ਤੇ ਜ਼ਰੂਰੀ ਜ਼ਿੰਮੇਵਾਰੀਆਂ ਨੂੰ ਚੁੱਕਣ ਦਾ ਜ਼ਿਆਦਾ ਚਾਹਵਾਨ ਰਹਿੰਦਾ ਹੈ। ਜਿਹੜਾ ਇਨਸਾਨ ਕਿਸੇ ਕੰਮ ਨੂੰ ਇਸ ਲਈ ਨਹੀਂ ਕਰਦਾ ਕਿ ਉਹ ਕੰਮ ਉਹਨੂੰ ਬੜਾ ਹਲਕਾ ਮਹਿਸੂਸ ਹੁੰਦਾ ਹੈ, ਉਹ ਆਪਣੇ ਆਪ ਨੂੰ ਧੋਖਾ ਦਿੰਦਾ ਹੈ। ਅਸਲ 'ਚ ਉਹ ਕੰਮ ਬਹੁਤ ਹਲਕਾ ਨਹੀਂ ਹੁੰਦਾ, ਸਗੋਂ ਉਹਦੇ ਲਈ ਵੱਡਾ ਹੁੰਦਾ ਜਿਹਨੂੰ ਉਹ ਨਹੀਂ ਕਰਦਾ। ਛੋਟੇ ਛੋਟੇ ਕੰਮਾਂ ਨੂੰ ਭਰਪੂਰ ਸ਼ਕਤੀ ਤੇ ਉਤਸ਼ਾਹ ਨਾਲ ਕਰਨ ਤੇ ਸ਼ਕਤੀ 'ਚ ਵਾਧਾ ਹੁੰਦਾ ਹੈ। ਉਸੇ ਤਰ੍ਹਾਂ ਉਹਨਾਂ ਕੰਮਾਂ ਨੂੰ ਢਿੱਲੜ ਤਰੀਕੇ ਨਾਲ ਕਰਨ ਤੇ ਢਿੱਲਾਪਨ ਘਰ ਕਰ ਜਾਂਦਾ ਹੈ। ਆਪਣੇ ਛੋਟੇ ਛੋਟੇ ਕੰਮਾਂ 'ਚ ਮਨੁੱਖ ਜਿਸ ਸ਼ਕਲ 'ਚ ਦ੍ਰਿਸ਼ਟੀਗੋਚਰ ਹੁੰਦਾ ਹੈ ਉਸ ਦੇ ਚਰਿੱਤਰ ਦਾ ਅਸਲ ਰੂਪ ਹੁੰਦਾ ਹੈ। ਪਾਪ ਵਾਂਗ ਢਿੱਲੜਪੁਣਾ ਵੀ ਬਿਪਤਾ ਦਾ ਭਿਅੰਕਰ ਸੋਮ ਹੈ। ਜਦੋਂ ਤੱਕ ਮਨੁੱਖ 'ਚ ਕੁਝ ਹੱਦ ਤੱਕ ਇਖਲਾਕੀ ਸਫਲਤਾ ਨਹੀਂ ਆਉਂਦੀ ਉਦੋਂ ਤੱਕ ਉਹਨੂੰ ਸੱਚਾ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਕਮਜ਼ੋਰ ਵਿਅਕਤੀ ਵੀ ਛੋਟੀਆਂ ਛੋਟੀਆਂ ਗੱਲਾਂ ਨੂੰ ਮਹੱਤਵ ਦੇਣ ਨਾਲ ਤੇ ਉਸਦੇ ਅਨੁਸਾਰ ਉਹਨਾਂ ਨੂੰ ਅਮਲੀ ਰੂਪ ਦੇਣ ਨਾਲ ਸ਼ਕਤੀਸ਼ਾਲੀ ਬਣ ਸਕਦਾ ਹੈ। ਇਹ ਤੋਲਟ ਛੋਟੀਆਂ ਗੱਲਾਂ 'ਚ ਢਿੱਲਾ ਪੈਣ ਜਾਂ ਉਹਨਾਂ ਨੂੰ ਅਣਡਿੱਠ ਕਰਨ ਨਾਲ ਮਨੁੱਖ ਦੀ ਸਹਿਜ ਬੁੱਧੀ ਖੁੰਡੀ ਹੋ ਜਾਂਦੀ ਹੈ ਤੇ ਸ਼ਕਤੀ ਦਾ ਪਤਨ ਹੋ ਜਾਂਦਾ ਹੈ। ਇਸ ਨਾਲ ਤਾਕਤਵਰ ਇਨਸਾਨ ਵੀ ਕਮਜ਼ੋਰ ਹੋ ਜਾਂਦਾ ਹੈ। ਇਹ ਸ਼ਬਦ ਸਾਡੀ ਉਪਰੋਕਤ ਧਾਰਨਾ ਨੂੰ ਪ੍ਰਭਾਵਿਤ ਕਰਦੇ ਹਨ। ਜਿਸ ਵਿੱਚ ਪਹਿਲਾਂ ਤੋਂ ਹੀ ਸ਼ਕਤੀ ਹੈ ਉਸੇ ਨੂੰ ਮਿਲੇਗੀ, ਜਿਸ 'ਚ ਪਹਿਲਾਂ ਤੋਂ ਹੀ ਨਹੀਂ ਉਹਦੇ ਕੋਲ ਜਿਹੜੀ ਥੋੜ੍ਹੀ ਜਿਹੀ ਬਚੀ ਵੀ ਹੈ ਉਹ ਵੀ ਖੁੱਸ ਜਾਏਗੀ। ਮਨੁੱਖ ਆਪਣੇ ਇੱਕ ਇੱਕ ਵਿਚਾਰ, ਇੱਕ ਇੱਕ ਸ਼ਬਦ, ਇੱਕ ਇੱਕ ਕੰਮ ਦੇ ਅਨੁਰੂਪ ਨਿਰੰਤਰ ਉੱਨਤੀ ਜਾਂ ਪਤਨ ਪ੍ਰਾਪਤ ਕਰਦਾ ਹੈ। ਮਨੁੱਖ ਦਾ ਚਰਿੱਤਰ ਪਲ ਪਲ 'ਚ ਬਦਲਦਾ ਹੈ। ਕਿਸੇ ਪਲ ਉਸ 'ਚ ਭਲੇ ਦਾ ਅੰਸ਼ ਵੱਧ ਜਾਂਦਾ ਹੈ, ਕਿਸੇ ਪਲ ਉਹ ਘੱਟ ਹੋ ਜਾਂਦਾ ਹੈ। ਜਿਸ ਪਲ ਵਿੱਚ ਉਹਦਾ ਜਿਹੋ ਜਿਹਾ ਮਨ ਬਚਨ ਤੇ ਕਰਮ ਹੁੰਦਾ ਹੈ ਉਸੇ ਅਨੁਪਾਤ ਵਿੱਚ ਉਹਦਾ ਚਰਿੱਤਰ ਚੰਗਾ ਜਾਂ ਬੁਰਾ ਹੁੰਦਾ ਹੈ ਤੇ ਉਸੇ ਦੇ ਅਨੁਸਾਰ ਉਹਨੂੰ ਲਾਭ ਜਾਂ ਹਾਨੀ ਪ੍ਰਾਪਤ ਹੁੰਦੀ ਹੈ। ਜਿਹੜਾ ਵੀ ਇਨਸਾਨ ਛੋਟੇ ਛੋਟੇ ਕੰਮਾਂ ਉੱਤੇ ਅਧਿਕਾਰ ਜਮਾ ਲੈਂਦਾ ਹੈ ਉਹ ਵੱਡੇ ਕੰਮ ਕਰਨ ਦਾ ਵੀ ਉਚਿਤ ਅਧਿਕਾਰੀ ਹੋ ਜਾਂਦਾ ਹੈ। ਪਰ ਜਿਹੜਾ ਛੋਟੇ ਕੰਮਾਂ ਦੇ ਹੀ ਵਸ ਪੈ ਜਾਂਦਾ ਹੈ ਉੱਚਤਮ ਸਫਲਤਾ ਪ੍ਰਾਪਤ ਨਹੀਂ ਕਰ ਸਕਦਾ। ਜੀਵਨ ਇੱਕ ਤਰ੍ਹਾਂ ਨਾਲ ਇਕਾਈਆਂ ਦਾ ਸਹਿਕਾਰੀ ਪੁੰਜ ਹੈ। ਇਕਾਈ ਦੀ ਪ੍ਰਗਤੀ ਹੀ ਜਿਸ ਦਾ ਸਭ ਕੁਝ ਹੈ, ਜਿਸ ਉੱਤੇ ਉਹ ਟਿਕਿਆ ਹੋਇਆ। ਇੱਕ ਸਫਲ ਵਪਾਰੀ, ਇੱਕ ਚੰਗੀ ਮਸ਼ੀਨ, ਇੱਕ ਆਲੀਸ਼ਾਨ ਮੰਦਰ ਜਾਂ ਇੱਕ ਸ੍ਰੇਸ਼ਠ ਚਰਿੱਤਰ ਵੱਖੋ ਵੱਖ ਅੰਗਾਂ ਦੀ ਪੂਰਨਤਾ ਉੱਤੇ ਹੀ ਖੜਾ ਹੈ। ਮੂਰਖ ਵਿਅਕਤੀ ਸਮਝਦਾ ਹੈ ਕਿ ਛੋਟੇ ਮੋਟੇ ਦੋਸ਼ ਤੇ ਛੋਟੇ ਅਤਿਆਚਾਰ, ਛੋਟੇ ਛੋਟੇ ਪਾਪ ਅਹਿਮੀਅਤ ਨਹੀਂ ਰੱਖਦੇ ਤੇ ਉਹਨਾਂ 'ਚ ਕੋਈ ਬੁਰਾਈ ਨਹੀਂ। ਉਹ ਸੋਚਦਾ ਹੈ ਕਿ ਜਦੋਂ ਤੱਕ ਕੋਈ ਵੱਡਾ ਦੁਰਾਚਾਰ ਨਹੀਂ ਕਰਦਾ ਉਹ ਨਿਸ਼ਪਾਪ ਹੈ ਬਲਕਿ ਪਵਿੱਤਰ ਹੈ। ਪਰ ਇੰਝ ਸੋਚਣ ਨਾਲ ਉਸ 'ਚ ਜਿਹੜੀ ਥੋੜ੍ਹੀ ਬਹੁਤ ਚੰਗਿਆਈ ਹੁੰਦੀ ਵੀ ਹੈ ਉਹ ਨਸ਼ਟ ਹੋ ਜਾਂਦੀ ਹੈ ਤੇ ਉਹ ਭ੍ਰਿਸ਼ਟਾਚਾਰੀ ਮੰਨ ਲਿਆ ਜਾਂਦਾ ਹੈ। ਫਿਰ ਤਾਂ ਹੋਰ ਲੋਕ ਨਾ ਤਾਂ ਉਹਦਾ ਆਦਰ ਸਤਿਕਾਰ ਕਰਦੇ ਹੈ ਤੇ ਨਾ ਹੀ ਉਹਨੂੰ ਸੁਨੇਹ ਕਰਦੇ ਹੈ। ਉਹਨਾਂ ਦੀਆਂ ਨਜ਼ਰਾਂ 'ਚੋਂ ਡਿੱਗ ਜਾਂਦਾ ਹੈ ਤੇ ਉਹਦਾ ਪ੍ਰਭਾਵ ਜਾਂਦਾ ਰਹਿੰਦਾ ਹੈ। ਫਿਰ ਜੇ ਇਹੋ ਜਿਹੇ ਵਿਅਕਤੀ ਸਮਾਜ ਸੁਧਾਰ ਦੀ ਕੋਸ਼ਿਸ਼ ਕਰੇ, ਆਪਣੇ ਸਾਥੀਆਂ ਨੂੰ ਬੁਰਾਈਆਂ ਤੋਂ ਬਚਣ ਦਾ ਉਪਦੇਸ਼ ਦੇਵੇ ਤਾਂ ਉਸਦਾ ਇਹ ਯਤਨ ਨਿਸਫਲ ਤੇ ਵਿਅਰਥ ਹੀ ਜਾਏਗਾ। ਮਨੁੱਖ ਆਪਣੀਆਂ ਛੋਟੀਆਂ ਮੋਟੀਆਂ ਘਾਟਾਂ ਨੂੰ ਜਿੰਨਾ ਛੋਟਾ ਤੇ ਤੁੱਛ ਸਮਝਦਾ ਹੈ ਉਹਦਾ ਚਰਿੱਤਰ ਓਨਾ ਹੀ ਛੋਟਾ ਤੇ ਤੁੱਛ ਹੋ ਜਾਂਦਾ ਹੈ। ਉਸਦੇ ਜੀਵਨ ਬਾਰੇ ਵੀ ਇਹੀ ਗੱਲ ਕਹੀ ਜਾ ਸਕਦੀ ਹੈ। ਉਹਨੂੰ ਪਾਪ ਆਤਮਾ ਮੰਨਿਆ ਜਾਂਦਾ ਹੈ। ਜਿਸ ਖੁੱਲ੍ਹ ਦਿਲੀ ਨਾਲ ਉਹ ਪਾਪ ਕਰਦਾ ਹੈ ਤੇ ਆਪਣੀਆਂ ਕਮਜ਼ੋਰੀਆਂ ਨੂੰ ਜ਼ਾਹਰ ਕਰਦਾ ਹੈ, ਉਹੀ ਖੁੱਲ੍ਹ ਅਪਮਾਨ ਅਣਡਿੱਠ ਕੀਤੇ ਜਾਣ ਤੇ ਅਨਾਦਰ ਦੇ ਰੂਪ 'ਚ ਬਦਲ ਕੇ ਉਹਨੂੰ ਵਾਪਸ ਮਿਲਦੀ ਹੈ। ਉਹਨੂੰ ਕੋਈ ਨਹੀਂ ਪੁੱਛਦਾ ਕਿਉਂਕਿ ਪਾਪ ਵੱਲ ਲੈ ਜਾਣ ਵਾਲੇ ਨੂੰ ਕੌਣ ਪੁੱਛੇ। ਉਹਦੇ ਕੰਮ ਨੂੰ ਫਲ ਨਹੀਂ ਲੱਗਦਾ ਕਿਉਂਕਿ ਕਮਜ਼ੋਰ ਵਿਅਕਤੀ ਉੱਤੇ ਭਰੋਸਾ ਕੌਣ ਕਰੇ। ਉਹਦੇ ਉਪਦੇਸ਼ਾਂ ਨੂੰ ਕੋਈ ਨਹੀਂ ਸੁਣਦਾ ਕਿਉਂਕਿ ਉਹਦੇ ਬਚਨਾਂ 'ਚ ਸੂਝ ਤੇ ਅਨੁਭਵ ਦੀ ਮਹਿਕ ਨਹੀਂ ਹੁੰਦੀ।
ਭਲਾ ਹੁੱਲੜਬਾਜ਼ੀ ਤੋਂ ਕੌਣ ਪ੍ਰਭਾਵਿਤ ਹੁੰਦਾ ਹੈ? ਅਕਲਮੰਦ ਇਨਸਾਨ ਜਾਂ ਜਿਹੜਾ ਅਕਲਮੰਦ ਬਣਨਾ ਚਾਹੁੰਦਾ ਹੈ ਉਸ ਬੁਰਾਈ ਨੂੰ ਵੇਖਦਾ ਹੈ ਜੋ ਕਿ ਮਨੁੱਖ ਦੀਆਂ ਸਧਾਰਨ ਤਰੁੱਟੀਆਂ ਤੋਂ ਉਪਜਦੀ ਹੈ, ਜਿਹਨੂੰ ਲੋਕ ਬਿਨਾਂ ਸੋਚੇ ਵਿਚਾਰੇ ਕਰਦੇ ਹੈ ਤੇ ਉਹਨਾਂ ਨੂੰ ਕੋਈ ਦੰਡ ਨਹੀਂ ਮਿਲਦਾ। ਉਸ ਪਰਮ ਸੁੱਖ ਨੂੰ ਵੀ ਪਛਾਣਦਾ ਹੈ ਜਿਹੜਾ ਉਹਨਾਂ ਤਰੁੱਟੀਆਂ ਨੂੰ ਤਿਆਗਣ ਨਾਲ ਪ੍ਰਾਪਤ ਹੁੰਦਾ ਹੈ। ਪਰ ਜਿਹਨੂੰ ਲੋਕ ਤੁੱਛ ਤੇ ਹੀਣ ਸਮਝਦੇ ਹੈ, ਉਸ ਆਤਮਾ ਆਤਮ ਸੰਜਮ ਨੂੰ ਜਾਣਦਾ ਹੈ ਜਿਹਨੂੰ ਰੋਜ਼ਾਨਾ ਵਿਹਾਰ ਚ ਅਪਣਾਉਣਾ ਪੈਂਦਾ ਹੈ ਪਰ ਜਿਹਨੂੰ ਲੋਕ ਅਕਸਰ ਨਜ਼ਰੋਂ ਓਹਲੇ ਕਰ ਦਿੰਦੇ ਹੈ। ਜਿਹੜਾ ਇਨਸਾਨ ਆਪਣੇ ਛੋਟੇ ਤੋਂ ਛੋਟੇ ਨੁਕਸ ਨੂੰ ਭਿਅੰਕਰ ਅਪਰਾਧ ਸਮਝਦਾ ਹੈ ਉਹ ਮਹਾਨ ਵਿਅਕਤੀ ਬਣ ਜਾਂਦਾ ਹੈ। ਉਹ ਆਪਣੇ ਹਰੇਕ ਵਿਚਾਰ ਤੇ ਕੰਮ ਦਾ ਦੂਰ ਰਸ ਅਸਰ ਵੇਖਦਾ ਹੈ, ਆਪਣੇ ਚਰਿੱਤਰ ਦੇ ਉਹਨਾਂ ਛੋਟੇ ਛੋਟੇ ਅੰਸ਼ਾਂ ਦੀ ਪੂਰਨਤਾ ਤੇ ਨਿਊਨਤਾ ਨੂੰ ਪਛਾਣਦਾ ਹੈ ਜਿਹਨਾਂ ਨਾਲ ਉਹਦੇ ਜੀਵਨ ਦਾ ਨਿਰਮਾਣ ਹੋਇਆ ਹੈ, ਜਿਹੜੇ ਉਹਨੂੰ ਭਲਾ ਜਾਂ ਬੁਰਾ ਬਣਾਉਂਦੇ ਹੈ। ਇਸ ਲਈ ਹੌਲੀ ਹੌਲੀ ਨਿਰੰਤਰ ਆਤਮ ਨਿਰੀਖਣ ਤੇ ਆਤਮ ਸੁਧਾਰ ਕਰਦਿਆਂ ਹੋਇਆਂ ਉਹ ਆਪਣੇ ਆਪ ਨੂੰ ਸੰਪੂਰਨਤਾ ਵੱਲ ਲੈ ਜਾਂਦੇ ਹਨ। ਜਿਵੇਂ ਤੁਪਕੇ ਤੁਪਕੇ ਨਾਲ ਸਾਗਰ ਬਣਦਾ ਹੈ, ਕਣ ਕਣ ਨਾਲ ਪ੍ਰਿਥਵੀ ਬਣਦੀ ਹੈ, ਪ੍ਰਕਾਸ਼ ਦੇ ਅਣੂਆਂ ਨਾਲ ਤਾਰੇ ਬਣਦੇ ਹੈ, ਉਵੇਂ ਇਹ ਜੀਵਨ ਵਿਚਾਰਾਂ ਤੇ ਕਿਰਿਆਵਾਂ ਨਾਲ ਬਣਦਾ ਹੈ। ਇਸ ਤੋਂ ਬਿਨਾਂ ਮਨੁੱਖ ਦੇ ਜੀਵਨ ਦੀ ਹੋਂਦ ਹੀ ਨਹੀਂ ਹੋ ਸਕਦੀ। ਇਸ ਲਈ ਮਨੁੱਖ ਦਾ ਜੀਵਨ ਉਹੀ ਕੁਝ ਬਣ ਜਾਂਦਾ ਹੈ ਜਿਹੋ ਜਿਹੇ ਉਹਦੇ ਵਿਚਾਰ ਤੇ ਕੰਮਕਾਰ ਹੁੰਦੇ ਹਨ, ਭਾਵੇਂ ਜ਼ਾਹਰਾ ਤੌਰ ਤੇ ਇਹ ਅਲੱਗਾ ਨਜ਼ਰ ਆਉਂਦੇ ਹਨ। ਮਨੁੱਖ ਇਹਨਾਂ ਹੀ ਵਿਚਾਰਾਂ ਤੇ ਕੰਮਾਂ ਕਿਰਿਆਵਾਂ ਦਾ ਗਠਨ ਹੈ। ਜਿਵੇਂ ਪਲ ਪਲ ਜੁੜ ਕੇ ਸਾਲ ਬਣ ਜਾਂਦਾ ਹੈ, ਉਵੇਂ ਵਿਚਾਰਾਂ ਤੇ ਕੰਮਾਂ ਦੀ ਲੜੀ ਜੁੜ ਕੇ ਮਨੁੱਖ ਦਾ ਜੀਵਨ ਤੇ ਉਹਦਾ ਚਰਿੱਤਰ ਬਣਦਾ ਹੈ। ਤੇ ਜਿਹੋ ਜਿਹਾ ਸਰੂਪ ਵੱਖਰੇ ਵੱਖਰੇ ਅੰਗਾਂ ਦਾ ਹੋਏਗਾ, ਉਹੋ ਜਿਹਾ ਹੀ ਸਮੁੱਚਤਾ ਵਿੱਚ ਉਹ ਪਦਾਰਥ ਬਣ ਜਾਏਗਾ। ਦੂਜਿਆਂ ਦੇ ਹਿੱਤ ਬਾਰੇ ਸੋਚਣ ਨਾਲ, ਦੂਸਰਿਆਂ ਨਾਲ ਖੁੱਲ੍ਹਾ ਵਿਹਾਰ ਕਰਨ ਨਾਲ, ਦੂਸਰਿਆਂ ਵਾਸਤੇ ਤਿਆਗ ਕਰਨ ਦੀ ਭਾਵਨਾ ਰੱਖਣ ਨਾਲ ਮਨੁੱਖ ਦਾ ਚਰਿੱਤਰ ਦਇਆਵਾਨ ਤੇ ਦਾਨਸ਼ੀਲ ਬਣ ਜਾਂਦਾ ਹੈ। ਛੋਟੇ ਮੋਟੇ ਆਤਮ ਤਿਆਗ ਦੇ ਕੰਮਾਂ, ਸਹਿਣਸ਼ੀਲਤਾ ਦੇ ਕਾਰਜਾਂ ਤੇ ਆਤਮ ਨਿਯੰਤਰਣ ਦੇ ਉਪਾਵਾਂ ਨਾਲ ਇੱਕ ਦ੍ਰਿੜ ਤੇ ਉੱਤਮ ਚਰਿੱਤਰ ਦਾ ਨਿਰਮਾਣ ਹੁੰਦਾ ਹੈ। ਸੱਚਾ ਇਮਾਨਦਾਰ ਵਿਅਕਤੀ ਜੀਵਨ ਦੇ ਹਰ ਪਲ 'ਚ ਇਮਾਨਦਾਰ ਰਹਿੰਦਾ ਹੈ। ਸ੍ਰੇਸ਼ਟ ਵਿਅਕਤੀ ਆਪਣੀਆਂ ਛੋਟੀਆਂ ਮੋਟੀਆਂ ਗੱਲਾਂ ਵਿੱਚ ਤੇ ਆਪਣੀ ਕਥਨੀ ਤੇ ਕਰਨੀ ਵਿੱਚ ਵੀ ਸ੍ਰੇਸ਼ਟ ਹੁੰਦਾ ਹੈ। ਇਹ ਸੋਚਣਾ ਬੜੀ ਭਾਰੀ ਭੁੱਲ ਹੈ ਕਿ ਸਾਡੇ ਪਲ ਛਿੰਨ ਦੇ ਵਿਚਾਰਾਂ ਤੇ ਕੰਮਾਂ ਦਾ ਜੀਵਨ ਉੱਤੇ ਕੋਈ ਵੀ ਪ੍ਰਭਾਵ ਨਹੀਂ ਪੈਂਦਾ। ਇਹ ਗੱਲ ਨਾ ਸਮਝਣਾ ਵੀ ਭਾਰੀ ਭੁੱਲ ਹੈ ਕਿ ਮੇਰੇ ਵਿਚਾਰ ਤੇ ਕੰਮ ਹੀ ਜੀਵਨ ਦੇ ਆਧਾਰ ਤੇ ਸਾਰ ਤੱਤ ਹਨ। ਜਦੋਂ ਇਸ ਗੱਲ ਨੂੰ ਪੂਰੀ ਤਰ੍ਹਾਂ ਸਮਝ ਲਿਆ ਜਾਏਗਾ ਤਾਂ ਸਾਰੇ ਪਦਾਰਥ ਪਵਿੱਤਰ ਨਜ਼ਰ ਆਉਣ ਲੱਗ ਪੈਣਗੇ ਤੇ ਹਰੇਕ ਕਿਰਿਆ ਧਾਰਮਿਕ ਲੱਗਣ ਲੱਗੇਗੀ। ਛੋਟੇ ਤੋਂ ਛੋਟੇ ਕੰਮ ਵਿੱਚ ਸੱਚਾਈ ਸਮਾਈ ਹੋਈ ਹੈ। ਕਿਸੇ ਕੰਮ ਨੂੰ ਠੀਕ ਤਰ੍ਹਾਂ ਕਰਨਾ ਯੋਗਤਾ ਤੇ ਪ੍ਰਤਿਭਾ ਦਾ ਸੂਚਕ ਹੈ। ਤੁਹਾਡਾ ਸਾਰਾ ਜੀਵਨ ਇੱਕਦਮ ਬਤੀਤ ਨਹੀਂ ਹੋ ਜਾਂਦਾ, ਸਗੋਂ ਹੌਲੀ ਹੌਲੀ ਛੋਟੇ ਛੋਟੇ ਖੰਡਾਂ ਵਿੱਚੋਂ ਗੁਜ਼ਰਦਾ ਹੈ। ਇਹਨਾਂ ਖੰਡਾਂ ਨਾਲ ਪੂਰਾ ਜੀਵਨ ਬਣਦਾ ਹੈ। ਜੇ ਤੁਸੀਂ ਚਾਹੋ ਤਾਂ ਜੀਵਨ ਦੇ ਹਰੇਕ ਖੰਡ ਨੂੰ ਚੰਗੀ ਤਰ੍ਹਾਂ ਬਤੀਤ ਕਰ ਸਕਦੇ ਹੋ ਤੇ ਇਸ ਤਰ੍ਹਾਂ ਕਰ ਲੈਣ ਤੇ ਤੁਹਾਡੀ ਪੂਰੀ ਜ਼ਿੰਦਗੀ 'ਚ ਖੋਟ ਦੀ ਕੋਈ ਗੁੰਜਾਇਸ਼ ਹੀ ਨਹੀਂ ਰਹਿ ਜਾਏਗੀ। ਇੱਕ ਕਹਾਵਤ ਹੈ, ਤੁਸੀਂ ਪੈਸੇ ਬਚਾਓ, ਰੁਪਈਏ ਖੁਦ ਆਪਣੀ ਰਾਖੀ ਕਰ ਲੈਣਗੇ। ਇਹ ਗੱਲ ਲੋਕ ਵਿਹਾਰ ਨਾਲੋਂ ਵੀ ਜ਼ਿਆਦਾ ਮਾਨਸਿਕ ਵਿਹਾਰ ਉੱਤੇ ਵੱਧ ਢੁੱਕਦੀ ਹੈ। ਜੇ ਤੁਸੀਂ ਇਹ ਸਮਝ ਕੇ ਆਪਣੇ ਵਰਤਮਾਨ ਕੰਮ ਦੀ ਚੌਕਸੀ ਕਰੋ ਕਿ ਇਸ ਨਾਲ ਤੁਹਾਡੇ ਜੀਵਨ ਤੇ ਚਰਿੱਤਰ ਦਾ ਸਰੂਪ ਨਿਰਧਾਰਿਤ ਹੋਏਗਾ ਤਾਂ ਇਹ ਤੁਹਾਡੀ ਵੱਡੀ ਅਕਲਮੰਦੀ ਕਹੀ ਜਾਏਗੀ। ਤੁਸੀਂ ਮਹਾਨ ਤੇ ਬਹੁਤ ਚਰਚਿਤ ਕੰਮਾਂ ਨੂੰ ਹੱਥ ਪਾਉਣ ਦੀ ਤਾਕ ਨਾ ਰਹੋ। ਇਹ ਕੰਮ ਆਪਣੇ ਆਪ ਹੋ ਜਾਣਗੇ ਜੇ ਤੁਸੀਂ ਆਪਣੇ ਮੌਜੂਦਾ ਕੰਮਾਂ ਨੂੰ ਨਿਪੁੰਨਤਾ ਨਾਲ ਨਿਭਾਓਗੇ। ਆਪਣੇ ਹੱਥਲੇ ਕੰਮ ਦੇ ਛੋਟੇਪਨ ਤੇ ਤੰਗ ਦਾਇਰੇ ਉੱਤੇ ਕੁੜੋ ਨਾ, ਸਗੋਂ ਅਸੰਤੋਖ ਤੇ ਆਲਸ ਤੋਂ ਦੂਰ ਰਹਿੰਦਿਆਂ ਹੋਇਆਂ ਆਪਣੀ ਪਹੁੰਚ ਤੋਂ ਪਰੇ ਦੇ ਮਹਾਨ ਕੰਮਾਂ ਦੀ ਲੋਚਾ ਮਨ 'ਚ ਕੱਢਦਿਆਂ ਹੋਇਆਂ ਤੁਸੀਂ ਬੇਗਰਜ਼ੀ ਨਾਲ ਉਹਨੂੰ ਪੂਰਾ ਕਰੋ। ਤੁਸੀਂ ਵੇਖੋਗੇ ਕਿ ਜਿਸ ਮਹਾਨਤਾ ਦੀ ਪ੍ਰਾਪਤੀ ਲਈ ਤੁਸੀਂ ਠੰਡੇ ਸਾਹ ਲੈ ਰਹੇ ਸੋ, ਉਹ ਤੁਹਾਡੇ ਵਿੱਚੋਂ ਆਪਣੇ ਆਪ ਪ੍ਰਗਟ ਹੋਣ ਲੱਗ ਪਈ ਹੈ। ਚਿੜਚਿੜੇਪਨ ਜੀ ਬੁਰੀ ਚੀਜ਼ ਦੁਨੀਆਂ 'ਚ ਨਹੀਂ, ਮਾਨਸਿਕ ਸ੍ਰੇਸ਼ਟਤਾ ਦੀ ਪ੍ਰਾਪਤੀ ਦੀ ਲੋਚਾ ਨਾ ਕਰੋ, ਲੋਚਾ ਕਰੋ ਨਾ ਕਿ ਬਾਹਰੀ ਚਮਕ ਦਮਕ ਦੀ ਪ੍ਰਾਪਤੀ ਦੀ। ਤੇ ਇਸ ਸਮੇਂ ਤੁਸੀਂ ਜਿਸ ਹਾਲਤ 'ਚ ਹੋ ਉਸੇ ਸਥਿਤੀ ਤੋਂ ਅਗਾਂਹ ਵਧਣਾ ਸ਼ੁਰੂ ਕਰੋ। ਤੁਸੀਂ ਆਪਣੇ ਕੰਮ 'ਚ ਜੋ ਉਕਤਾਹਟ ਤੇ ਰੁਕਾਵਟ ਸਮਝ ਰਹੇ ਹੋ ਉਹ ਕੰਮ 'ਚ ਨਹੀਂ, ਸਗੋਂ ਸਿਰਫ ਤੁਹਾਡੇ ਮਨ ਵਿੱਚ ਹੈ। ਜੇ ਤੁਸੀਂ ਕੰਮ ਬਾਰੇ ਆਪਣਾ ਦ੍ਰਿਸ਼ਟੀਕੋਣ ਬਦਲ ਲਓ ਤਾਂ ਟੇਢਾ ਮੇਢਾ ਰਾਹ ਵੇਖਦਿਆਂ ਵੇਖਦਿਆਂ ਹੀ ਸਿੱਧਾ ਤੇ ਸੌਖਾ ਹੋ ਜਾਏਗਾ ਤੇ ਅਕਾ ਤੇ ਰੁਕਾਵਟਾਂ ਸੁੱਖ 'ਚ ਬਦਲ ਜਾਣਗੀਆਂ। ਇਸ ਗੱਲ ਦਾ ਧਿਆਨ ਰੱਖੀ ਕਿ ਤੁਹਾਡਾ ਹਰੇਕ ਪਲ ਚੰਗੀ ਤਰ੍ਹਾਂ
ਸ਼ੁਭ ਯਤਨਾਂ ਵਿੱਚ ਤੇ ਉਦੇਸ਼ ਪੂਰਨ ਕੰਮਾਂ ਵਿੱਚ ਬੀਤਣਾ ਚਾਹੀਦਾ ਹੈ। ਆਪਣੇ ਹੱਥ ਦੇ ਕੰਮ ਕਾਰ 'ਚ ਪੂਰੀ ਲਗਨ ਤੇ ਬੇਗਰਜ਼ੀ ਨਾਲ ਜੁੱਟ ਜਾਓ। ਆਪਣੇ ਹਰੇਕ ਕਲਪਨਾ, ਸ਼ਬਦ ਤੇ ਕਰਮ ਨੂੰ ਮਧੁਰ ਤੇ ਸੱਚਾ ਬਣਾਓ। ਇਸ ਤਰ੍ਹਾਂ ਜੀਵਨ ਦੇ ਛੋਟੇ ਮੋਟੇ ਕੰਮਾਂ ਦੇ ਮਹਾਨ ਮਹੱਤਵ ਨੂੰ ਅਭਿਆਸ ਤੇ ਅਨੁਭਵ ਨਾਲ ਮਨ 'ਚ ਬਿਠਾਉਂਦਿਆਂ ਹੋਇਆਂ ਤੁਸੀਂ ਹੌਲੀ ਹੌਲੀ ਮਹਾਨ ਤੇ ਚਿਰ ਸਥਾਈ ਸਫਲਤਾ ਪ੍ਰਾਪਤ ਕਰ ਲਓਗੇ। ਧੰਨਵਾਦ।